ਹਾਂਜੀ ਸਿੰਧੂ ਜੀ ਕੀ ਗੱਲ ਹੋ ਰਹੀ ਸੀ ਆਪਣੀ? ਭਾਜੀ ਇੱਥੇ ਨਾ ਔਲਖੀ ਮੈਚ ਸੀਗਾ ਜੀ ਤੇ ਅਸੀਂ ਖੇਡੇ ਸੀਗੇ ਜੀ ਤੇ ਅਸੀਂ ਜਿੱਦਾਂ ਇੱਕ ਮੈਚ ਜਿੱਤ ਗਏ ਦੂਜਾ ਮੈਚ ਹਾਰ ਗਏ ਟਨੋਲੀ ਨੂੰ ਅੱਧੇ ਪੈਣ ਤੇ ਜੀ ਓਕੇ ਤੇ ਮਹੀਆਂ ਵਾਲੇ ਨੂੰ ਅਸੀਂ ਜਿੱਦਾਂ ਜਿੱਤ ਗਏ ਸੀਗੇ ਜੀ ਬਹੁਤ ਹਾਰਡ ਟੀਮ ਸੀ ਹਾਂਜੀ ਹਾਂਜੀ ਬਹੁਤ ਵਧੀਆ ਟੀਮ ਬਣੀ ਸੀਗੀ ਚਲੋ ਅਸੀਂ ਜਿੱਤ ਗਏ ਅੱਧੇ ਡੇਢ ਤੇ ਜੀ ਤੇ ਅਸੀਂ ਕਮੇਟੀ ਕੋਲੇ ਗਏ ਜੀ ਹਨਾ ਕਿਰਾਇਆ ਲੈਣ ਪਰਚੀ ਲੈ ਕੇ ਮੈਂ ਤੇ ਮੁੰਡਾ ਚੰਦ ਜੀ ਉਹ ਤੇ ਪਰਚੀ ਲੈ ਗਏ ਤੇ ਉਹਨਾਂ ਨੇ ਸਾਡਾ ਮਤਲਬ ਜੀ ਗੱਲ ਸੁਣੀ ਜੀ ਨਹੀਂ ਸੀ ਫਿਰ ਬੂਟੇ ਉਂਗਲੀਆਂ ਨੂੰ ਬਾਈ ਨੂੰ ਲੈ ਕੇ ਇਹਨੂੰ ਕਿਹਾ ਜੀ ਇਹ ਕਿਹਾ ਜਿੱਦਾਂ ਐਂ ਕਰਕੇ ਗੱਲ ਨਹੀਂ ਸੁਣਦੇ ਬਾਈ ਤੇ ਉਹ ਕਹਿੰਦੇ ਚੱਲ ਮੈਂ ਚੱਲਦਾ ਨਾਲ ਤੇ ਉਹ ਕਹਿੰਦੇ ਚਲੋ ਦਿੰਦੇ ਹਾਂ ਕਿਰਾਇਆ ਅੱਧਾ ਘੰਟਾ ਲੰਘ ਗਿਆ ਬਾਈ ਘੰਟਾ ਲੰਘ ਗਿਆ ਤੇ ਇਸ ਤੋਂ ਬਾਅਦ ਜਿੱਦਾਂ ਉਹ ਜਿਹਨੇ ਬਾਈ ਨੇ ਕਿਰਾਇਆ ਦੇਣਾ ਸੀ ਉਹ ਪਤਾ ਨਹੀਂ ਕਿੱਧਰ ਉੱਠ ਗਿਆ ਇਹ ਵੀ ਮਾੜੀ ਗੱਲ ਹੈ ਹਾਂਜੀ ਤੇ ਉਹ ਬੈਗ ਜਿਹਾ ਪਾਈ ਫਿਰਦਾ ਸੀ ਉਹ ਉੱਠ ਗਿਆ ਤੇ ਇਸ ਤੋਂ ਬਾਅਦ ਜਦੋਂ ਉਹ ਆਇਆ ਤੇ ਉਹ ਕਹਿੰਦਾ ਬਾਈ ਇੰਨੇ ਪੈਸੇ ਦੇਣੇ ਆ 2500 ਰੁਪਇਆ ਕੱਢ ਲਿਆ ਤੇ ਕਹਿੰਦਾ ਇਹ ਲੈਣੇ ਲੈ ਲਓ ਨਹੀਂ ਲੈਣੇ ਤੁਹਾਡੀ ਮਰਜ਼ੀ ਉਹਨੇ ਉਹ ਵੀ ਪਾ ਕੇ ਜੇਬ 'ਚ ਪਾ ਲਈ ਦੁਬਾਰਾ ਤੇ ਫਿਰ 20-25 ਮਿੰਟਾਂ ਬਾਅਦ ਉਹ ਮੁੰਡਾ ਦਾ ਚੱਲ ਜਿੰਨੇ ਮਿਲਦੇ ਉਹ ਤਾਂ ਲੈ ਲਈਏ ਫਿਰ ਉਹ 2500 ਰੁਪਇਆ ਫੜ ਕੇ ਲੈ ਆਇਆ ਉਦੋਂ ਆਹ ਗੱਲ ਉਹਨੇ ਵੀ ਇਹਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ ਮਤਲਬ ਤੁਸੀਂ ਕੀ ਟੀਮਾਂ ਨੂੰ ਬਰਾਬਰ ਰੱਖਣਾ ਚਾਹੀਦਾ ਰੱਖਣਾ ਬਰਾਬਰ ਹੀ ਚਾਹੀਦਾ ਘਰੋਂ ਤੇ ਸੁੱਤਾ ਹੀ ਜਾਂਦਾ ਪਰ ਟੂਰਨਾਮੈਂਟ ਤੇ ਜਾ ਕੇ ਉੱਠਦੇ ਲੱਭੂ ਭਾਜੀ ਜਦੋਂ ਸ਼ੇਰ ਉੱਠਦਾ ਬਸ ਉੱਥੇ ਜਾ ਕੇ ਉੱਠ ਕੇ ਬੜਕ ਮਾਰਦਾ ਕਿਉਂ ਸ਼ਿੰਦੂ ਭਾਜੀ ਤੁਹਾਡਾ ਇਹਨਾਂ ਨਾਲ ਕਿਵੇਂ ਰਾਬਤਾ ਬਣਿਆ ਫਿਰ ਭਾਜੀ ਨਾਲ ਪੂਰੇ ਇੰਟਰਵਿਊ ਹੋਈ ਸੀ ਇੰਟਰਵਿਊ ਤੋਂ ਬਾਅਦ ਬਾਈ ਨੇ ਜਿੱਦਾਂ ਕਿਹਾ ਸੀ ਇਕੱਠੇ ਤਾਂ ਅਸੀਂ ਬਹੁਤ ਖੇਡਿਆ ਜੀ ਸਾਡੇ ਬਹੁਤ ਮੈਚ ਲੱਗਦੇ ਰਹੇ ਇਹਨਾਂ ਨਾਲ ਜੀ 75-75 ਤੇ ਬਹੁਤ ਮੈਚ ਖੇਡਿਆ ਜੀ ਰੋਜ਼ ਵਾਂਗੂ ਜਿੱਦਾਂ ਜੀ ਕੁਆਟਰ ਸੈਮੀ ਫਾਈਨਲ ਕੁਆਟਰ ਐਂ ਹੁੰਦਾ ਹੀ ਸੀਗਾ ਜੀ ਇਹਨਾਂ ਨਾਲ ਕਿਵੇਂ ਰਾਬਤਾ ਹੋਇਆ ਤੁਹਾਡਾ ਜਿੱਦਾਂ ਜੀ ਇਹਦਾ ਇੰਟਰਵਿਊ ਹੋਈ ਸੀ ਬਾਈ ਸੰਦੀਪ ਨੇ ਜਿੱਦਾਂ ਜੀ ਸੱਦਿਆ ਸੀਗਾ ਉਹਨੇ ਖੜਾਇਆ ਸ਼ਾਹਪੁਰ ਟੀਮ 'ਚ ਬਿਲਕੁਲ ਤੁਸੀਂ ਫਿਰ ਜਦੋਂ ਤੁਸੀਂ ਆਪਾਂ ਬੰਦੇ ਨੂੰ ਆਪਦੇ ਨਾਲ ਜੋੜਦੇ ਆ ਉਦੋਂ ਅਸੀਂ ਕੋਈ ਨਾ ਕੋਈ ਬੰਦੇ ਗੌਣ ਦੇਖਦੇ ਆ ਤੁਸੀਂ ਇਹਨਾਂ ਦੀ ਇੰਟਰਵਿਊ ਦੇਖੀ ਉਸ ਇੰਟਰਵਿਊ ਤੁਸੀਂ ਕੀ ਲੱਭਿਆ ਮਤਲਬ ਇਹਦੇ ਵਿੱਚ ਵੀ ਆਹ ਬੰਦਾ ਮੇਰਾ ਜੱਫਾ ਲਾਇਆ ਸੁਲਤਾਨ ਨੂੰ ਉੱਥੇ ਕਿੰਨੇ ਦਾ ਸੀ ਕਿਹਾ 1,25,000 ਡੇਢ ਲੱਖ ਦਾ ਸੀਗਾ ਤੇ ਸੁਲਤਾਨ ਉਹਦਾ ਟਾਈਮ ਹੋ ਗਿਆ ਸੁਲਤਾਨ ਦਾ ਟਾਈਮ ਸੁਲਤਾਨ ਨੇ ਕਹਿ ਦਿੱਤਾ ਵੀ ਬੈਂਡ ਉਹਦਾ ਵਾ ਅੱਛਾ ਸੁਲਤਾਨ ਨੇ ਜਾਫੀ ਦਿੱਤਾ ਜਾਫੀ ਦਾ ਪੈਂਟ ਹੀ ਜਾਫੀ ਦਾ ਇਹਦਾ ਪੈਂਟ ਸੀ ਉਹਨੇ ਦਿੱਤਾ ਉਹਨੇ ਦਿੱਤਾ ਰੈਫਰੀ ਨੇ ਵੀ ਦਿੱਤਾ ਤੇ ਇਹਨੂੰ 1,25,000 ਰੁਪਇਆ ਨਹੀਂ ਦਿੱਤਾ ਉਹਨਾਂ ਨੇ ਆਇਆ ਸੀ ਕੋਈ ਗੱਲਬਾਤ ਫਿਰ ਇਹ ਬਾਈ ਨੰਗਾ ਨੇ ਕਿਹਾ ਫਿਰ ਆਪਣਾ ਦਾ ਜਿਵੇਂ ਆ ਬਹਿ ਗਿਆ ਗੱਡੀ 'ਚ ਬਸ ਭਰਾ ਹੀ ਆਪਣਾ ਖੁੱਲ੍ਹੇ ਆਪਣੇ ਨਾਲ ਬਸ ਸਰ ਜੇ ਉਹ ਬੰਦੇ ਨਾਮ ਦੇ ਹੀ ਨਹੀਂ ਸਕਦੇ ਜਾਂ ਚਲੋ ਵੀ ਹੈ ਨਾ 1,25,000 ਨਹੀਂ ਮਿਲਿਆ ਤੁਹਾਨੂੰ ਉਹ ਨਹੀਂ ਮਿਲਿਆ ਭਾਜੀ ਬਾਅਦ 'ਚ ਵੀ ਨਹੀਂ ਮਿਲਿਆ ਨਹੀਂ ਭਾਜੀ ਕਾਰਨ ਮਤਲਬ ਰੀਜ਼ਨ ਕੀ ਬਣਿਆ ਉਹਦਾ ਤੁਹਾਨੂੰ ਕੀ ਲੱਗਦਾ ਜਿੱਦਾਂ ਆਪਾਂ ਬਾਈ ਬਾਅਦ 'ਚ ਪੁੱਛਿਆ ਨਹੀਂ ਧਿਆਨ ਹੀ ਨਹੀਂ ਦਿੱਤਾ ਪੈਸਿਆਂ ਨੂੰ ਤਾਂ ਧਿਆਨ ਦਿਆ ਕਰੋ ਯਾਰ ਸਾਡਾ ਕੋਚ ਇੰਦਰਪਾਲ ਥੋੜੀ ਆ ਜੀ ਹਾਂਜੀ ਸਾਡਾ ਕੋਚ ਇੰਦਰਪਾਲ ਥੋੜੀ ਆ ਜੀ ਇਹ ਉਹ ਚ ਕੀ ਖੂਬੀ ਆ ਇੰਦਰਪਾਲ ਸਰ ਚ ਉਹ ਇਹ ਖੂਬੀਆਂ ਬੜੀਆਂ ਜੀ ਇੰਦਰਪਾਲ ਕੋਲ ਉਹ ਜੇ ਪੈਸੇ ਬੁਲਾ ਤੇ ਤੇ ਜਦੋਂ ਲੱਗ ਗਿਆ ਕਿਹਾ ਜੱਫਾ ਲੱਗ ਗਿਆ ਰੇਡਾਂ ਪੈ ਗਈਆਂ ਉਹਨੇ ਕਬੱਡੀ ਨੂੰ ਕਹਿਣਾ ਪੈਸੇ ਦਿਓ ਫਿਰ ਕਬੱਡੀ ਪਾਉਣੀ ਆ ਮੈਚ ਰੋਕਣਾ ਜੇ ਮੂਹਰੇ ਨਹੀਂ ਦਿੰਦੇ ਤਾਂ ਵੀ ਬਸ ਇਹ ਖੂਬੀਆਂ ਬਹੁਤ ਸਾਡੇ ਕੋਚ ਇੰਦਰਪਾਲ ਚ ਤੁਸੀਂ ਵੀ ਆਪਣੇ ਕੋਚ ਸਾਹਿਬ ਨੂੰ ਕਹੋ ਵੀ ਸਰ ਮਤਲਬ ਪਲੇਅਰ ਨਾਲ ਖੜਨਾ ਚਾਹੀਦਾ ਲੱਭੋ ਤੁਸੀਂ ਤੁਹਾਡੀ ਕੀ ਪ੍ਰਤੀਕਿਰਿਆ ਦੇ ਬਾਰੇ ਜਿਹੜੇ ਪੈਸੇ ਨਹੀਂ ਦੇ ਰਹੇ ਬੰਦੇ ਪੈਸੇ ਯਾਰ ਬਈ ਜ਼ਿਆਦਾ ਲਾਉਂਦਾ ਹਨਾ ਜਦੋਂ ਪਲੇਅਰ 'ਤੇ ਪੈਸਾ ਲਾਦਾ
ਮੇਰਾ ਬ੍ਰੇਕ ਦਾ ਹੱਕ ਆ, ਮੋੜ ਤਾਂ ਚਾਹੀਦਾ ਯਾਰ, ਕਿਤੇ ਲੱਗੇ ਆ ਤੂੰ ਪੈਸੇ ਦੇ। ਅਸੀਂ ਬੋਲ ਦਿੰਦੇ ਆ ਬਹੁਤ 25,000 50,000 ਮਿਲਦਾ ਕਿਸੇ ਨੂੰ ਯਾਰ ਬਾਈ। ਹੋਰ ਕਿਸੇ ਵੀ ਹੋਇਆ ਫੁੱਲੇ, ਮਤਲਬ ਇਸ ਤਰ੍ਹਾਂ ਦਾ ਵੀ ਪੈਸੇ ਨਾ ਮਿਲੇ ਹੋਣ ਕਿਸੇ ਪਲੇਅਰ ਨੂੰ? ਕਈਆਂ ਥਾਵਾਂ ਹੁੰਦਾ, ਕਈਆਂ ਨਾ ਹੁੰਦਾ ਜੀ। ਇਹ ਨਹੀਂ ਗਾ ਜੀ, ਜ਼ਿਆਦਾ ਤਾਂ ਇਹ ਨਹੀਂ ਗਾ ਜੀ, ਪੈਸੇ ਮਿਲਦੇ ਨਹੀਂ ਗੇ। ਬਹੁਤ ਟੂਰਨਾਮੈਂਟ ਤਾਂ ਮਿਲਦੇ ਆ ਜੀ ਪੈਸੇ, ਹਾਂਜੀ ਇਹ ਨਹੀਂ ਗੱਲ ਨਹੀਂ ਮਿਲਦੇ, ਕਿਤੇ ਹੁੰਦਾ ਜੀ ਨਹੀਂ ਵੀ ਨਹੀਂ ਮਿਲਦੇ। ਪਰ ਤੁਹਾਨੂੰ ਉਦੋਂ ਉਹ 1.25 ਲੱਖ ਰੁਪਇਆ ਤੁਹਾਡੇ ਨਾਲ ਰਿਕਾਰਡ 'ਤੇ ਚੜ੍ਹ ਗਿਆ ਨਾ, ਪਰ ਰਿਕਾਰਡ ਵੀ ਹੈ ਨਾ, ਮਤਲਬ ਜਦੋਂ ਪੈਸੇ ਨਹੀਂ ਗਿਣੇ ਜਾਂਦੇ ਹੈ ਨਾ, ਜੇ 1.25 ਲੱਖ ਮਿਲ ਜਾਂਦਾ ਤਾਂ ਕੀ ਤੁਸੀਂ ਕਰਦੇ ਹੋ 1.25 ਲੱਖ ਨਾਲ? ਹਾਂਜੀ ਦੱਸੋ, ਆਹ ਤੁਹਾਨੂੰ ਦੱਸੋ ਫਿਰ ਹੈਂ, ਘਰ ਦੀ ਕਬੀਲਦਾਰੀ ਕਿਉਂ ਨਹੀਂ ਸੀ ਹੈ ਨਾ? ਜਿਸ ਤਰ੍ਹਾਂ ਤੁਹਾਨੂੰ 1.25 ਲੱਖ ਰੁਪਇਆ ਮਿਲਿਆ ਤਾਂ ਤੂੰ ਜਾਪੀ ਹੁੰਦਾ, ਅਤੇ ਫਿਰ ਤੁਸੀਂ ਕੀ ਕਰਦੇ? ਬਸ ਸ਼ੌਂਕ ਹੀ ਹੁੰਦਾ ਯਾਰ ਬੰਦੇ ਦਾ, ਘਰ ਦੀਆਂ ਮਜ਼ਬੂਰੀਆਂ ਬਾਈ, ਹਾਂ ਪੂਰੀਆਂ ਕਰ ਲੈਂਦਾ, ਇੱਕ ਦਾ ਇਕੱਠਾ ਪੈਸਾ ਹੋਣਾ, ਕਿਤੇ ਥੋੜ੍ਹੇ ਥੋੜ੍ਹੇ ਕਰਕੇ ਜੋੜਦੇ, ਕਿਤੇ ਇਕੱਠਾ ਹੀ ਪੈਸਾ ਆ ਜਾਣਾ, ਚਾਹ ਹੀ ਬਹੁਤ ਹੁੰਦਾ। ਉਹਦੇ ਕੋਲ ਜੇ ਤੁਹਾਨੂੰ ਮਿਲਦਾ ਸੇਵ ਕਰਦੇ, ਹੈਂ ਸੇਵ ਕਰਦੇ ਪਿਆ, ਲੋੜ ਸੀਗੀ। ਚਲੋ ਇਹ ਤਾਂ ਵਧੀਆ ਹੋਇਆ, ਉੱਥੇ ਪਹਿਲਾਂ ਪੈਸੇ ਫੜਦੇ ਬੰਦਾ ਸੀਗਾ, ਉਹ ਕਹਿੰਦਾ ਪੈਸੇ ਫੜਾਓ ਫੇਰ ਬੋਲਣੇ ਆ, ਉਹ ਗੱਲ ਸਹੀ ਪੂਰੀ ਜਾਇਜ਼ ਗੱਲ ਲੱਗੀ ਉਹਦੀ, ਕਿ ਪੈਸੇ ਫੇਰ ਬੋਲਣੇ ਆ, ਪਹਿਲਾਂ ਪੈਸੇ ਫੜਾਓ, ਜੇ 50,000 ਲਾਉਣਾ 50,000 ਫੜਾਓ, 1,00,000 ਲਾਉਣਾ 1,00,000 ਫੜਾਓ। ਸੋ ਹੁਣ ਅਸੀਂ ਆ ਚੁੱਕੇ ਹਾਂ ਅਤੇ ਉੱਥੇ ਪਹੁੰਚਣ ਵਾਲੇ ਹਾਂ ਪੱਤੋ ਹੀਰਾ, 4 ਕਿਲੋਮੀਟਰ ਬਣ ਰਹੇ ਆਪਣਾ ਪਹਿਲਾ ਮੈਚ ਕਿਹਦੇ ਨਾਲ? ਪਹਿਲਾ ਮੈਚ ਨਹੀਂ ਅਜੇ, ਪਾਈਆਂ ਉੱਥੇ ਪੈਣੀਆਂ ਸੱਚਾ।